सोशल मीडिया से वीडियो वायरल हुई देखी सी कि अपने एक बजुर्गों के बहुत ही बुरी तरीके ना गोला जो अथरू गैस का गोला से वजह से गंदे तरीके फटड़ हुए थे तो वीडियो देख के मन बहुत भावुक होया तो मेरे मन चाह कि सेवा ली पहुँचना सानू किसानी बारे कोई इन्नी नॉलेज नहीं सी मैं इतने आके डिमांड्स बारे पता लगा मैं सिर्फ सेवा भावना के नाल चल पई सी इतने इन्हों की सेवा करके जो मन को सैटिस्फैक्शन मिलती है वो वर्गी कोई रीस नहीं है पैसा कमाया जा सकता है पर दुआवां कमाइया नहीं जा सकती कुछ एक विद्वान ने जो उत्थे बह के गलत मैसेज दे रहे या गलत कमेंट कर रहे या गलत सोच रखते हैं मैं एक बार चाहना इतने आके तुसी देखो तुहानू शायद रब मिलेगा या तुसी एन ग्राउंड पे आओगे जिहड़ी बहुत हवा आ वो थले आऊगी तुहानू इत्थे आके पता लगेगा सच्चाई की आ जदों आपां पहले दिन आए सी मेरे बाल भी खुले सी तुसी काफ़ी वीडियोज़ से देख भी सकते हो और मैं कभी बाल बन के नहीं सी रखती और ना ही सिर ते दुपट्टा भी नहीं सी लैंदी एक हफ्ते बाद मैं सरोपे नाल सानू दोनों नू सम्मानित किया गया ते ओ फिर जो मैं सिर ते ले लिया उस तो बाद मैं लाया नहीं जी मैं तो उन्हां चों सी जिहड़ा दुपहरे 12-1-2 बजे उठदा सीगा ते चाह पी के रोटी खा के फीस हो जांदा सी ते हुण 5 बजे उठते हैं जे 4 बजे अख खुलदे 4 बजे उठते हैं उठ के इशनान करीदा नितनेम करीदा ते सेवा च हाजिर हो जाईदा बिल्कुल जिस दिन मैं अमृत छकना सीगा तो एक दिन पहला उन्होंने मैं कॉल किया सीगा उन्होंने मैं कहा सीगा कि मैं अमृत छकना चाहती हाँ तो उन्होंने कहा सी इस तो ज़्यादा भागा वाली गल कोई होर नहीं हो सकती जिहड़े खालसे दे रीति रिवाज आ बहुत ही बाकी दुनिया तो हटके आ सुचम तो सानू पहले तंगियां नाल इन्ना लड़ना सिखा दिता जाता है इस अमृत की दात बख्श के सानू दुनिया दी बाकी तंगियां बहुत छोटियां लगन लग पैंदियां मापे बहुत चंगा महसूस करते हैं बहुत खुश भी ने ते बहुत माण भी महसूस करते हैं हाँ जी उन्होंने ये भी डर कि उन्होंने पता सी कि मैं गलत लाइन ते सीगा मैं गलत राह ते तुर पिया सीगा पर मेरी जिंदगी धरने ने बदल दिती एहो जी जिंदगी महाराज ने बख्शती आ मैं इहदे विच बहुत खुश हाँ उस मलमल के गद्दियां दी नींद नहीं सी आउंदी इतने थले पै के मिट्टी च भी नींद बहुत चंगी आउंदी है मैनू सारे तो वड्डी चीज़ जिहड़ी मिली मैं डिप्रैशन तो मुक्त होया इत्थे आके मैं 2-3 साल तो सवीयर डिप्रैशन च सीगा जिदा कि भाई कन्हैया जी नूं भी हर जगह गोबिंद ही नज़र आते सो so, उस भावना आप इतने आए थे जो इतने आप आए तो साढ़े मन के भी यही सी चाहे वो साढ़े पुलिस भीर फटड़ हो चाहे कोई आर्मी फौज फटड़ होएगी अपने किसान भीर होंगे साढ़े लिए सब एक बराबर ने इंसानियत का धर्म सब तो वड्डा पीढ़ी भी चाहिए भी अमृत छकना नहीं छक सकते गुरु के लड़ लगो घट्टो घट तुहानू कोई अपना इतिहास पढ़ो समझ आए नहीं तो अगलिया पीढ़ियां सब कुछ भुल जाएगियां पंजाब के हालात तुसी अंदाजा ला सकते हो जे सब असी भुल गए तो अगे की होगा जी सारे नूं वध चढ़ के पहुँचना चाहिए इस किसान मोर्चे च क्योंकि जिहड़ियां इन्हां दियां डिमांड्स ने वो बहुत जेनुअन डिमांड्स ने और हर एक नूं फायदा दूगियां चाहे वह घर बैठे लोग आ चाहे वह हिंदू परिवार तो आ जां कोई भी परिवार तो आ TV84 ਦੇ ਨਾਲ ਜੁੜੇ ਹੋ ਮੈਂ ਰਗਿੰਦਰ ਸਿੰਘ ਸਵਰਾਜ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਵੀ ਮੋਰਚਿਆਂ ਦੀ ਆਰੰਭਤਾ ਹੁੰਦੀ ਹੈ ਜਾਂ ਮੋਰਚੇ ਚੱਲਦੇ ਨੇ ਜਾਂ ਜਿਹੜੀ ਕੌਮ ਹੈ ਜਾਂ ਜਿਹੜੇ ਪੰਜਾਬ ਦੇ ਇਨਸਾਫ ਪਸੰਦ ਲੋਕ ਨੇ ਉਹ ਸੰਘਰਸ਼ ਕਰਦੇ ਨੇ ਆਪਣੇ ਹੱਕਾਂ ਵਾਸਤੇ ਤਾਂ ਉਹਨਾਂ ਸਮਿਆਂ ਦੇ ਵਿੱਚ ਖਾਸ ਕਰ ਬਹੁਤ ਸਾਰੇ ਲੋਕਾਂ ਦੇ ਵਿੱਚ ਜੀਵਨ ਦੀ ਤਬਦੀਲੀ ਆਉਂਦੀ ਹੈ ਤੇ ਇਸੇ ਨੂੰ ਲੈ ਕੇ ਕੁਝ ਅਜਿਹੇ ਨੌਜਵਾਨ ਗੱਭਰੂ ਤੇ ਮੁਟਿਆਰਾਂ ਵੀ ਇਹਨਾਂ ਮੋਰਚਿਆਂ ਦੇ ਵਿੱਚ ਸਾਨੂੰ ਮਿਲਦੇ ਨੇ ਜਿਨ੍ਹਾਂ ਦੇ ਜੀਵਨ ਦੇ ਵਿੱਚ ਹੀ ਕੁਝ ਦਿਨਾਂ ਦੇ ਅੰਦਰ ਬਹੁਤ ਵੱਡੀ ਤਬਦੀਲੀ ਆਈ ਹੈ ਇੱਕ ਆਮ ਜੀਵਨ ਤੋਂ ਇੱਕ ਸਿੱਖ ਜੀਵਨ ਦੇ ਵਿੱਚ ਪ੍ਰਵੇਸ਼ ਹੋਣਾ ਇਸ ਨੂੰ ਬਹੁਤ ਵੱਡਾ ਬਦਲਾਅ ਕਿਹਾ ਜਾ ਸਕਦਾ ਹੈ ਤਾਂ ਮੇਰੇ ਨਾਲ ਇੱਕ ਅਜਿਹੀ ਭੈਣ ਕਹੀ ਜਾ ਸਕਦੀ ਹੈ ਜਿਸ ਦਾ ਨਾਮ ਹਿਨਾ ਹਿੰਦੂ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ ਪਰ ਖੰਡੇ ਬਾਟੇ ਦੀ ਤੋਂ ਲੈ ਕੇ ਹਿਨਾ ਕੌਰ ਖਾਲਸਾ ਸਿੰਘ ਸਜਦੇ ਨੇ ਤਾਂ ਇਹਨਾਂ ਦੀ ਆਮ ਕਰਕੇ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਪੋਸਟਾਂ ਵੀ ਦੇਖੀਆਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਇਹ ਪਹਿਲਾਂ ਇੱਕ ਮੈਡੀਕਲ ਲਾਈਨ ਦੇ ਵਿੱਚ ਨੌਕਰੀ ਕਰਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਇਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਹੈ ਤੇ ਫਿਰ ਪੱਕੇ ਤੌਰ ਤੇ ਮੋਰਚੇ ਦੇ ਵਿੱਚ ਕਿਵੇਂ ਡਟ ਜਾਂਦੇ ਨੇ ਜੀਵਨ ਦੇ ਵਿੱਚ ਇਹਨਾਂ ਦੇ ਤਬਦੀਲੀ ਕਿਵੇਂ ਆ ਜਾਂਦੀ ਹੈ ਤਾਂ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਹਾਜ਼ਰ ਨੇ ਗੱਲਬਾਤ ਕਰਦੇ ਹਾਂ ਸਵਾਗਤ ਹੈ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ ਤੁਹਾਡੇ ਜੀਵਨ ਦੇ ਪਿਛੋਕੜ ਜੇ ਪਰਿਵਾਰਕ ਪਿਛੋਕੜ ਬਾਰੇ ਦੇਖਣਾ ਹੋਵੇ ਤਾਂ ਪਿਛੋਕੜ ਕਿਵੇਂ ਦਾ ਹੈ ਜੀ ਤੁਹਾਡਾ ਜਿੱਦਾਂ ਕਿ ਮੈਂ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ ਜਲੰਧਰ ਦੇ ਵਿੱਚ ਆਪਣਾ ਘਰ ਹੈ ਉੱਥੋਂ ਦੀ ਮੈਂ ਆਈ ਔਰ ਮੈਂ ਆਪਣਾ GNM ਨਰਸਿੰਗ ਕੀਤੀ ਹੋਈ ਹੈ ਪਰ ਨਰਸਿੰਗ ਸਟਾਫ ਹਾਂ ਔਰ 13 ਤਰੀਕ ਨੂੰ ਆਪਾਂ ਇੱਥੇ ਪਹੁੰਚ ਗਏ ਸੀਗੇ ਕਿਸਾਨਾਂ ਦੀ ਸੇਵਾ ਵਾਸਤੇ ਜੀ
ਉਸ ਦਿਨ ਤੋਂ ਪਹੁੰਚ ਗਏ ਹੋ ਤੁਸੀਂ ਹਿੰਦੂ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹੋ? ਹਾਂਜੀ, ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੇ ਹਾਂ। ਜਦੋਂ ਪਹਿਲਾ ਮੋਰਚਾ ਲੱਗਾ ਸੀ ਦਿੱਲੀ ਦੇ ਬਾਰਡਰਾਂ ਦੇ ਉੱਪਰ, ਉਸ ਸਮੇਂ ਵੀ ਗਏ ਸੀ? ਨਹੀਂ, ਉਸ ਸਮੇਂ ਮਨ ਤਾਂ ਬਹੁਤ ਸੀ ਪਰ ਉਸ ਸਮੇਂ ਸਬਬ ਨਹੀਂ ਬਣ ਪਾਇਆ ਕੋਈ, ਪਰ ਐਤਕੀ ਸਬਬ ਬਣਿਆ ਤੇ ਆਪਾਂ ਜ਼ਰੂਰ ਇੱਥੇ ਪਹੁੰਚੇ। ਇਸ ਤਰ੍ਹਾਂ ਦੇ ਕਿਹੜੇ ਕਾਰਨ ਬਣੇ ਕਿ ਤੁਹਾਨੂੰ ਇਸ ਮੋਰਚੇ ਦੇ ਵਿੱਚ ਆਉਣਾ ਪਿਆ? ਜਿੱਦਾਂ ਕਿ ਆਪਾਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਦੇਖੀ ਸੀ ਕਿ ਆਪਣੇ ਇੱਕ ਬਜ਼ੁਰਗਾਂ ਦੇ ਬਹੁਤ ਹੀ ਬੁਰੀ ਤਰੀਕੇ ਨਾਲ ਗੋਲਾ, ਜਿਹੜਾ ਅਥਰੂ ਗੈਸ ਦਾ ਗੋਲਾ ਸੀ, ਉਹ ਵੱਜਿਆ ਸੀ, ਗੰਦੇ ਤਰੀਕੇ ਨਾਲ ਫੱਟੜ ਹੋਏ ਸੀਗੇ, ਤੇ ਉਹ ਵੀਡੀਓ ਦੇਖ ਕੇ ਮਨ ਬਹੁਤ ਭਾਵੁਕ ਹੋਇਆ ਤੇ ਮੇਰੇ ਮਨ ਚ ਸੀਗਾ ਕਿ ਸੇਵਾ ਲਈ ਪਹੁੰਚਣਾ। ਔਰ ਸਬਬ ਦੇ ਨਾਲ ਨਵਦੀਪ ਸਿੰਘ ਦਾ ਮੈਸੇਜ ਵੀ ਸਾਡੇ ਗਰੁੱਪ ਚ ਰਿਸੀਵ ਹੋਇਆ, ਕਾਮਨ ਗਰੁੱਪ ਸੀਗਾ ਸਾਡਾ, ਉਹ ਚ ਰਿਸੀਵ ਹੋਇਆ ਸੀਗਾ ਕਿ ਸੇਵਾ ਲਈ ਕੋਈ ਜਾਣਾ ਚਾਹੁੰਦਾ ਹੈ ਤੇ ਮੈਂ ਉੱਥੇ ਜਾ ਰਿਹਾ ਐਂਬੂਲੈਂਸ ਰੈਡੀ ਕਰਕੇ, ਆਪਣੀ ਫਸਟ ਏਡ ਰੈਡੀ ਕਰਕੇ, ਤੇ ਫਿਰ ਉਦੋਂ ਮੈਂ ਮੈਸੇਜ ਕੀਤਾ ਸੀ ਕਿ ਮੈਂ ਜਾਣਾ ਚਾਹੁੰਦੀ ਹਾਂ। ਤੇ ਆਪਾਂ ਇੱਕ ਦਿਨ ਦੀ ਸੇਵਾ ਲਈ ਇੱਥੇ ਪਹੁੰਚੇ ਸੀ, ਅਸੀਂ ਸੋਚਿਆ ਸੀ ਆਪਾਂ ਇੱਕ ਦਿਨ ਦੀ ਸੇਵਾ ਨਿਭਾ ਕੇ ਤੇ ਵਾਪਸ ਮੁੜ ਜਾਵਾਂਗੇ, ਪਰ ਗੁਰੂ ਮਹਾਰਾਜ ਦਾ ਪੱਕਾ ਹੁਕਮ ਲੱਗ ਗਿਆ ਤੇ ਆਪਾਂ ਨਿਰੰਤਰ ਸੇਵਾ ਸਾਡੀ ਇੱਥੇ ਚੱਲ ਰਹੀ ਹੈ। 13 ਨੂੰ ਆਏ ਸੀ ਜਾਂ 14 ਨੂੰ? 13 ਤਰੀਕ ਨੂੰ ਪਹੁੰਚ ਗਏ ਸੀਗੇ। ਤੇ ਜਦੋਂ ਇੱਥੇ ਅਥਰੂ ਗੈਸ ਦੇ ਗੋਲੇ ਵਾਰੇ ਸੀ, ਵੱਡੀਆਂ ਵੱਡੀਆਂ ਸੋਸ਼ਲ ਮੀਡੀਆ ਦੇ ਉੱਪਰ ਜਾਂ ਜਿਹੜਾ ਨੈਸ਼ਨਲ ਮੀਡੀਆ ਟੀਵੀਆਂ ਦੇ ਉੱਪਰ ਦਿਖਾ ਰਿਹਾ ਸੀ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਫੱਟੜ ਹੋ ਰਹੇ ਸੀ, ਨੌਜਵਾਨਾਂ ਦੇ ਗੋਲੀਆਂ ਵੀ ਲੱਗੀਆਂ, ਫਿਰ ਘਰਦਿਆਂ ਨੇ ਦਬਾ ਨਹੀਂ ਪਾਇਆ ਕਿ ਵਾਪਸ ਆ ਜਾਓ? ਨਹੀਂ ਵੀਰ ਜੀ, ਜਦੋਂ ਮੈਂ ਪਹਿਲੇ ਦਿਨ ਆਈ ਸੀ ਆਪਾਂ ਦੱਸ ਕੇ ਨਹੀਂ ਸੀ ਆਪਣੇ ਘਰਦਿਆਂ ਨੂੰ, ਸਾਨੂੰ ਸੀਗਾ ਆਪਾਂ ਸ਼ਾਮ ਤੱਕ ਮੁੜ ਜਾਣਾ ਆ, ਪਰ ਜਦੋਂ ਸ਼ਾਮ ਤੱਕ ਤੇ ਮਾਹੌਲ ਬਹੁਤ ਖਰਾਬ ਸੀਗਾ, ਫਿਰ ਘਰਦਿਆਂ ਨੂੰ ਫੋਨ ਕਰਕੇ ਦੱਸਿਆ, ਉਸ ਟਾਈਮ ਉਹ ਬਹੁਤ ਭਾਵੁਕ ਵੀ ਹੋਏ ਕਿ ਤੈਨੂੰ ਵਾਪਸ ਆ ਜਾਣਾ ਚਾਹੀਦਾ, ਉੱਥੇ ਇੰਨਾ ਬੁਰਾ ਹਾਲ ਹੈ, ਜੇ ਤੈਨੂੰ ਕੁਛ ਹੋ ਗਿਆ ਤਾਂ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਇੱਥੇ ਵੀ ਕਿਸੇ ਦੇ ਪੁੱਤ ਆਏ ਨੇ, ਕਿਸੇ ਦੇ ਘਰੋਂ ਪਿਓ ਆਇਆ, ਕਿਸੇ ਦੇ ਘਰੋਂ ਪੁੱਤ ਆਇਆ, ਇੱਥੇ ਵੀ ਤਾਂ ਪਹੁੰਚੇ, ਉਹ ਵੀ ਤਾਂ ਕਿਸੇ ਦੇ ਘਰ ਦੇ ਬੱਚੇ ਹੀ ਹੈ, ਤੇ ਜੇਕਰ ਤੁਹਾਡੀ ਬੇਟੀ ਦੀ ਸੇਵਾ ਉਹਨਾਂ ਦੇ ਲੇਖੇ ਲੱਗ ਜਾਏਗੀ ਤਾਂ ਇਹਦੇ ਵਿੱਚ ਮਾੜਾ ਕੀ ਹੈ? ਤੇ ਫਿਰ ਜਦੋਂ ਉਹਨਾਂ ਨੇ ਇਦਾਂ ਦੀਆਂ ਗੱਲਾਂ ਸੁਣੀਆਂ ਤੇ ਫਿਰ ਉਹਨਾਂ ਨੇ ਮੈਨੂੰ ਇਜਾਜ਼ਤ ਦਿੱਤੀ ਕਿ ਤੈਨੂੰ ਡਟ ਕੇ ਸੇਵਾ ਕਰਨੀ ਚਾਹੀਦੀ ਹੈ। ਜਿਹੜੀਆਂ ਚੀਜ਼ਾਂ ਵਾਸਤੇ ਖਾਸ ਕਰ ਪੰਜਾਬ ਦਾ ਕਿਰਤੀ ਭਾਈਚਾਰਾ ਫਿਰ ਸੰਘਰਸ਼ ਵਿੜਦਾ ਨਜ਼ਰ ਆਉਂਦਾ ਹੈ, ਉਹ ਸੰਘਰਸ਼ ਹੈ ਜ਼ਮੀਨਾਂ ਦਾ ਆ, MSP ਦਾ ਆ, ਜਾਂ ਕਿਸਾਨਾਂ ਦੇ ਨਾਲ ਜੁੜੀਆਂ ਹੋਈਆਂ ਡਿਮਾਂਡਸ ਨੇ, ਕੀ ਤੁਹਾਡਾ ਪਰਿਵਾਰ ਜਾਂ ਤੁਸੀਂ ਵੀ ਖੇਤੀਬਾੜੀ ਦੇ ਨਾਲ ਸੰਬੰਧਿਤ ਹੋ? ਨਹੀਂ ਵੀਰ ਜੀ, ਆਪਾਂ ਮਤਲਬ ਜਿੱਦਾਂ ਹਿੰਦੂ ਪਰਿਵਾਰ ਤੋਂ, ਸਾਡੀ ਇੱਕ ਛੋਟੀ ਜਿਹੀ ਸ਼ੋਪ ਹੈ ਜਲੰਧਰ 'ਚ, ਆਪਣੀ ਜਿੱਦਾਂ ਮਤਲਬ ਗਲੀ 'ਚ ਹੀ ਹੈ ਸ਼ੋਪ ਇੱਕ, ਉਹਦੇ ਪਿੱਛੇ ਹੀ ਸਾਡਾ ਘਰ ਬਣਿਆ ਹੋਇਆ ਹੈ। ਸਾਨੂੰ ਕਿਸਾਨੀ ਬਾਰੇ ਕੋਈ ਇੰਨੀ ਨੌਲੇਜ ਨਹੀਂ ਸੀ, ਮੈਨੂੰ ਇੱਥੇ ਆ ਕੇ ਡਿਮਾਂਡਸ ਬਾਰੇ ਪਤਾ ਲੱਗਾ, ਮੈਂ ਸਿਰਫ ਸੇਵਾ ਭਾਵਨਾ ਦੇ ਨਾਲ ਚੱਲ ਪਈ ਸੀਗੀ ਇੱਥੇ। ਹਾਂਜੀ, ਤੁਹਾਨੂੰ ਲੱਗਾ ਕਿ ਵੈਸੇ ਜਾਣਾ ਚਾਹੀਦਾ ਸ਼ਮੂਲੀਅਤ ਕਰਨ? ਬਿਲਕੁਲ, ਇੱਕ ਇਨਸਾਨੀਅਤ ਦਾ ਧਰਮ ਸਭ ਤੋਂ ਵੱਡਾ ਧਰਮ ਆ, ਤੇ ਸਾਨੂੰ ਇਦਾਂ ਲੱਗਾ ਕਿ ਜਦੋਂ ਕਿਉਂਕਿ ਸਾਡਾ ਕੀਤਾ ਵੀ ਨਰਸਿੰਗ ਵੀ ਆਪਾਂ ਕੀਤੀ ਹੋਈ ਹੈ, ਸਾਡਾ ਕੀਤਾ ਵੀ ਇਹੀ ਹੈ, ਔਰ ਸਾਨੂੰ ਲੱਗਾ ਕਿ ਉੱਥੇ ਸਾਡੀ ਸੇਵਾ ਜਿਹੜੀ ਹੈ ਉਹ ਕੰਮ ਆਏਗੀ, ਉੱਥੇ ਸਾਨੂੰ ਜਾਣਾ ਚਾਹੀਦਾ, ਪਹੁੰਚਣਾ ਚਾਹੀਦਾ। ਤੁਸੀਂ ਪੱਕੇ ਤੌਰ ਤੇ ਘਰ ਤੋਂ ਆਏ ਸੀ ਜੌਬ ਦੇ ਉੱਪਰ ਰਿਜ਼ਾਈਨ ਦੇ ਕੇ ਜਾਂ ਤੁਹਾਨੂੰ ਫਿਰ ਕੱਢ ਦਿੱਤਾ ਗਿਆ? ਨਹੀਂ, ਪੱਕੇ ਤੌਰ ਤੇ ਤਾਂ ਨਹੀਂ ਆਏ ਸੀ, ਜਿੱਦਾਂ ਕਿ ਮੈਂ ਦੱਸਿਆ ਕਿ ਇੱਕ ਦਿਨ ਦੀ ਸੇਵਾ ਲਈ ਆਏ ਸੀਗੇ, ਪਰ ਜਦੋਂ ਇੱਥੇ ਹਾਲਾਤ ਇੰਨੇ ਜ਼ਿਆਦਾ ਮਾੜੇ ਸੀਗੇ ਤਾਂ ਦੇਖ ਕੇ ਜਾਣ ਨੂੰ ਜੀ ਨਹੀਂ ਕੀਤਾ ਵਾਪਸ, ਤੇ ਆਪਾਂ ਉਦਾਂ ਹੀ ਨਿਰੰਤਰ ਸੇਵਾ ਤੇ ਜੁੜੇ, ਤੇ ਜਿਹੜੀ ਜੌਬ ਸੀ ਉੱਥੇ ਮੈਂ ਛੁੱਟੀਆਂ ਦੀ ਰਿਕੁਐਸਟ ਪਾਈ ਸੀਗੀ, ਬਟ ਉਹ ਛੁੱਟੀਆਂ ਐਕਸੈਪਟ ਨਹੀਂ ਹੋਈਆਂ, ਔਰ ਜਿੱਦਾਂ ਕਿ ਉਹ ਐਕਸੈਪਟ ਨਹੀਂ ਹੋ ਪਾਈਆਂ ਤੇ ਉਹਨਾਂ ਨੇ ਫਿਰ ਮੈਨੂੰ ਜੌਬ ਦੇ ਤੋਂ ਕੱਢਤਾ। ਉਹਨਾਂ ਨੇ ਕਿਹਾ ਕਿ ਜਿੱਦਾਂ ਇੰਨੀਆਂ ਛੁੱਟੀਆਂ ਆਪਾਂ ਨਹੀਂ ਦੇ ਸਕਦੇ, ਕਿਉਂਕਿ ਹਰ ਇੱਕ ਕੰਪਨੀ ਦਾ ਆਪਣਾ ਰੂਲ ਹੁੰਦਾ ਹੈ, ਓਬਵੀਅਸ ਹੈ ਜਦੋਂ ਇੰਨੀਆਂ ਛੁੱਟੀਆਂ ਨਹੀਂ ਐਕਸੈਪਟ ਹੁੰਦੀਆਂ ਤਾਂ ਨਹੀਂ, ਉਹਨਾਂ ਦਾ ਵੀ ਸਰਦਾ ਹੋਏਗਾ, ਸਟਾਫ ਦੀ ਰਿਕੁਆਇਰਮੈਂਟ ਹੋਏਗੀ। ਸੋ ਮੈਨੂੰ ਉਸ ਚੀਜ਼ ਦਾ ਦੁੱਖ ਨਹੀਂ ਲੱਗਾ, ਕਿਉਂਕਿ ਇਹਨਾਂ ਦੀ ਸੇਵਾ ਕਰਕੇ ਜੋ ਮਨ ਨੂੰ ਸੈਟੀਸਫੈਕਸ਼ਨ ਮਿਲਦੀ ਹੈ ਉਹਦੇ ਵਰਗੀ ਕੋਈ ਰੀਸ ਨਹੀਂ ਹੈ। ਪੈਸਾ ਕਮਾਇਆ ਜਾ ਸਕਦਾ ਪਰ ਦੁਆਵਾਂ ਕਮਾਈਆਂ ਨਹੀਂ ਜਾ ਸਕਦੀਆਂ। ਇੱਕ ਸਾਦਾ ਜੀਵਨ ਸੀਗਾ, ਸਾਦੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਕਰਦੇ ਸੀਗੇ, ਤਾਂ ਜਾਂ ਜਿਹੜਾ ਸਮਾਜਿਕ ਦੀਆਂ ਕੁਰੀਤੀਆਂ ਵੀ ਸਿੱਖ ਧਰਮ ਦੇ ਨਜ਼ਰੀਏ ਤੋਂ ਦੇਖਣਾ ਹੋਵੇ ਤਾਂ ਕਿੰਨੀਆਂ ਕਹੀਆਂ ਜਾ ਸਕਦੀਆਂ ਨੇ, ਪਰ ਇੱਕ ਸਾਦੇ ਜੀਵਨ ਦੇ ਵਿੱਚ ਪ੍ਰਵੇਸ਼ ਕੀਤਾ ਆ ਜਿਵੇਂ ਪਹਿਲਾਂ ਰਹਿੰਦੇ ਸੀ ਉਹਦੇ ਵਿੱਚ ਇੱਕਦਮ ਬਦਲੀ ਆਈ ਹੈ, ਤੇ ਤਬਦੀਲੀ ਆਉਣ ਦਾ ਕਾਰਨ ਕੀ ਸਮਝਦੇ ਹੋ ਕਿ ਆਖਰ ਸਿੰਘ ਸੱਜ ਜਾਣਾ ਜਾਂ ਗੁਰੂ ਦੀ ਸਿੰਘਣੀ ਸੱਜਣ? ਇਹ ਸੰਗਤਾਂ ਦਾ ਪਿਆਰ ਔਰ ਮਾਣ ਸਤਿਕਾਰ ਹੈ, ਕਿਉਂਕਿ ਜਦੋਂ ਆਪਾਂ ਪਹਿਲੇ ਦਿਨ ਆਏ ਸੀਗੇ ਮੇਰੇ ਬਾਲ ਵੀ ਖੁੱਲੇ ਸੀ, ਤੁਸੀਂ ਕਾਫੀ ਵੀਡੀਓਸ 'ਚ ਦੇਖ ਵੀ ਸਕਦੇ ਹੋ, ਔਰ ਮੈਂ ਕਦੀ ਬਾਲ ਬਣ ਕੇ ਨਹੀਂ ਸੀ ਰੱਖਦੀ ਔਰ ਨਾ ਹੀ ਸਿਰ 'ਤੇ ਦੁਪੱਟਾ ਵੀ ਨਹੀਂ ਸੀ ਲੈਂਦੀ, ਪਰ ਜਦੋਂ ਇੱਥੇ ਪਹਿਲੀ ਦਿਨ ਮੈਨੂੰ ਸਰੋਪਾ ਪਿਆ ਸੀਗਾ, ਮਤਲਬ ਇੱਥੇ ਜਦੋਂ ਆਏ ਨੂੰ ਇੱਕ ਹਫ਼ਤਾ ਹੋ ਗਿਆ ਸੀ, ਇੱਕ ਹਫ਼ਤੇ ਬਾਅਦ ਮੈਨੂੰ ਸਰੋਪੇ ਨਾਲ ਸਾਨੂੰ ਦੋਨਾਂ ਨੂੰ ਸਨਮਾਨਿਤ ਕੀਤਾ ਗਿਆ, ਤੇ ਉਹ ਫਿਰ ਜਦੋਂ ਮੈਂ ਸਿਰ 'ਤੇ ਲੈ ਲਿਆ ਉਸ ਤੋਂ ਬਾਅਦ ਮੈਂ ਲਾਇਆ ਨਹੀਂ, ਔਰ ਸੰਗਤਾਂ ਦਾ ਇੰਨਾ ਪਿਆਰ ਮਿਲਿਆ ਕਿ ਉਹਨਾਂ ਦੀ ਬਖਸ਼ਿਸ਼ ਹੋ ਗਈ, ਮਹਾਰਾਜ ਦੀ ਬਖਸ਼ਿਸ਼ ਹੋ ਗਈ ਦਸਮ ਪਿਤਾ ਦੀ, ਕਿ ਉਹਨਾਂ ਨੇ ਸਾਨੂੰ ਅੰਮ੍ਰਿਤ ਪਾਨ ਕਰਨ ਦੇ ਲਈ ਆਪਣੇ ਕੋਲ ਅਨੰਦਪੁਰ ਵਿਖੇ ਬੁਲਾ ਲਿਆ। ਬਿਲਕੁਲ, ਇਸ ਚੀਜ਼ ਦਾ ਰੂਬਰੂ ਕਰਾਉਣ ਵਾਲੇ ਜਿਹੜੇ ਸਾਡੇ ਸੰਤ ਡਾਕਟਰ PS ਗਰੇਵਾਲ ਪਟਿਆਲਾ ਤੋਂ ਨੇ, ਉਹਨਾਂ ਨੇ ਸਾਨੂੰ ਇਸ ਚੀਜ਼ ਤੋਂ ਰੂਬਰੂ ਕਰਾਇਆ, ਸਾਡੇ ਰੱਬ ਦਾ ਦੂਜਾ ਰੂਪ ਬਣ ਕੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਦਸਮ ਪਿਤਾ ਦਾ ਹੁਕਮ ਹੈ, ਤੁਹਾਨੂੰ ਅੰਮ੍ਰਿਤ ਛਕ ਲੈਣਾ ਚਾਹੀਦਾ ਆ, ਤੇ ਕਿਉਂਕਿ ਜਿੱਦਾਂ ਕਿ ਤੁਸੀਂ ਜਾਣਦੇ ਵੀ ਹੋ ਕਿ ਬਹੁਤ ਹੀ ਉਮਰ ਵੀ ਹੋ ਜਾਂਦੀ, ਕਈ ਲੋਕ ਤਦ ਵੀ ਅੰਮ੍ਰਿਤ ਨਹੀਂ ਛਕਦੇ ਜਾਂ ਆਪ ਜਾ ਕੇ ਅੰਮ੍ਰਿਤ
ਉਹਨਾਂ ਨੂੰ ਮੈਂ ਕਿਹਾ ਸੀਗਾ ਕਿ ਮੈਂ ਅੰਮ੍ਰਿਤ ਛਕਣਾ ਚਾਹੁੰਦੀ ਹਾਂ ਤੇ ਉਹਨਾਂ ਨੇ ਕਿਹਾ ਸੀ ਇਹ ਤੋਂ ਜ਼ਿਆਦਾ ਭਾਗਾਂ ਵਾਲੀ ਗੱਲ ਕੋਈ ਹੋਰ ਨਹੀਂ ਹੋ ਸਕਦੀ ਕਿਉਂਕਿ ਇਹ ਬਹੁਤ ਹੀ ਭਾਗਾਂ ਵਾਲੀ ਗੱਲ ਹੈ ਜਿਹੜਾ ਹਿੰਦੂ ਧਰਮ ਨੂੰ ਬਚਾਉਣ ਵਾਲੇ ਵੀ ਹਿੰਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਸੀਗੇ ਉਹਨਾਂ ਨੇ ਹੀ ਹਿੰਦੂ ਧਰਮ ਨੂੰ ਬਚਾਇਆ ਸੀ ਔਰ ਕਸ਼ਮੀਰੀ ਪੰਡਿਤਾਂ ਨੇ ਉਦੋਂ ਵੀ ਵਚਨ ਕੀਤੇ ਸੀਗੇ ਕਿ ਸਾਡੇ ਪਰਿਵਾਰ ਚੋਂ ਇੱਕ ਜਿਹੜਾ ਬੇਟਾ ਹੋਏਗਾ ਜਾਂ ਬੇਟੀ ਹੋਏਗੀ ਸਿੰਘਣੀ ਜਾਂ ਸਿੰਘ ਜ਼ਰੂਰ ਸਜੇਗਾ ਤੇ ਬਸ ਹੁਣ ਤਾਂ ਚਲੋ ਬਹੁਤੇ ਲੋਕਾਂ ਨੂੰ ਇਸ ਚੀਜ਼ ਦੀ ਸੋਝੀ ਨਹੀਂ ਸ਼ਾਇਦ ਮੈਨੂੰ ਵੀ ਉਨੀ ਸੋਝੀ ਨਹੀਂ ਹੈ ਇੱਥੇ ਆ ਕੇ ਹੀ ਬਹੁਤ ਚੀਜ਼ਾਂ ਦਾ ਪਤਾ ਲੱਗਾ ਮੈਨੂੰ ਅਸੀਂ ਅਜੇ ਪਹਿਲਾ ਸਟੈਪ ਰੱਖਿਆ ਅੱਗੇ ਅੱਗੇ ਆਪਾਂ ਵਧਾਂਗੇ ਹੁਣ ਤੁਹਾਡੇ ਪਰਿਵਾਰ ਨੂੰ ਇਸ ਗੱਲ ਦਾ ਪਤਾ ਹੈ ਬਿਲਕੁਲ ਮੇਰੇ ਪਰਿਵਾਰ ਨੂੰ ਪਤਾ ਹੈ ਔਰ ਉਹਨਾਂ ਤੋਂ ਪਰਮਿਸ਼ਨ ਲਈ ਸੀ ਔਰ ਉਹ ਬਹੁਤ ਖੁਸ਼ ਨੇ ਇਸ ਚੀਜ਼ ਤੋਂ ਤੁਹਾਡਾ ਪਰਿਵਾਰ ਐਕਸੈਪਟ ਕਰਦਾ ਹੈ ਰਿਸ਼ਤੇਦਾਰ ਕਈ ਵਾਰੀ ਹੁੰਦਾ ਹੈ ਕਿ ਪਰਿਵਾਰਾਂ ਦੇ ਵਿੱਚ ਜਿਹੜੇ ਰਿਸ਼ਤੇਦਾਰ ਹੁੰਦੇ ਨੇ ਜਾਂ ਆਪਣੇ ਹੁੰਦੇ ਨੇ ਉਹ ਕਿਤੇ ਨਾ ਕਿਤੇ ਤਲਖ ਟਿੱਪਣੀਆਂ ਕਰਨ ਲੱਗ ਜਾਂਦੇ ਨੇ ਦੇਖੋ ਰਿਸ਼ਤੇਦਾਰਾਂ ਦਾ ਤਾਂ ਚਲੋ ਮੈਨੂੰ ਨਹੀਂ ਪਤਾ ਪਰ ਮੇਰੇ ਮਾਤਾ ਪਿਤਾ ਖੁਸ਼ ਨੇ ਮੈਨੂੰ ਉਹ ਤੋਂ ਵੱਧ ਕੇ ਕੁਛ ਨਹੀਂ ਹੈ ਕਿਉਂਕਿ ਉਹ ਮੈਨੂੰ ਜਨਮ ਮੇਰੇ ਜਨਮਦਾਤਾ ਉਹ ਨੇ ਔਰ ਉਹਨਾਂ ਨੂੰ ਜੇ ਮੈਂ ਇਸ ਚੀਜ਼ ਨਾਲ ਖੁਸ਼ੀ ਦੇ ਪਾਈ ਹਾਂ ਔਰ ਉਹ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹੈ ਤੇ ਉਹਨਾਂ ਦੀ ਖੁਸ਼ੀ ਤੋਂ ਵੱਧ ਕੇ ਮੈਨੂੰ ਕੁਛ ਨਹੀਂ ਹੈ ਤੁਸੀਂ ਖਾਲਸਾ ਸੱਜਿਓ ਸਿੰਘ ਸੱਜਿਓ ਖੰਡੇ ਬਾਟੇ ਦੀ ਪੌਲ ਲਈ ਹੈ ਕੀ ਲੱਗਦਾ ਹੈ ਕਿ ਜਦੋਂ ਸਿੱਖੀ ਦੇ ਵਿੱਚ ਚਲੇ ਜਾਂਦੇ ਆ ਤਾਂ ਖਾਸ ਕਰ ਜਿਹੜੇ ਸਮਾਜ ਦੇ ਰੀਤੋ ਰਿਵਾਜ ਹੁੰਦੇ ਆ ਜਾਂ ਅੱਜ ਦੇ ਫੈਸ਼ਨ ਪ੍ਰਸਤੀ ਹੋਣ ਦੀ ਗੱਲ ਕੀਤੀ ਜਾਂਦੀ ਹੈ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ ਛੱਡਣਾ ਪੈਂਦਾ ਤਿਆਗ ਕਰਨਾ ਪੈਂਦਾ ਤੁਸੀਂ ਇਸ ਚੀਜ਼ ਨੂੰ ਫਿਰ ਮਨ ਬਣਾ ਲਿਆ ਵੀ ਇਸ ਚੀਜ਼ ਦਾ ਤਿਆਗ ਕਰ ਰਹੇ ਹਾਂ ਬਿਲਕੁਲ ਮੈਂ ਬਿਲਕੁਲ ਮਨ ਬਣਾ ਲਿਆ ਕਿਉਂਕਿ ਮੈਂ ਪਹਿਲਾਂ ਵੀ ਇਹਨਾਂ ਚੀਜ਼ਾਂ ਦੇ ਨਾਲ ਬਹੁਤਾ ਸੰਬੰਧ ਨਹੀਂ ਸੀਗਾ ਮੇਰਾ ਜਿੱਦਾਂ ਕੁੜੀਆਂ ਅੱਜ ਕੱਲ੍ਹ ਕਰਦੀਆਂ ਨੇ ਹਾਂ ਮੈਂ ਵਾਲ ਜ਼ਰੂਰ ਖੁੱਲੇ ਛੱਡਦੀ ਹੁੰਦੀ ਸੀਗੀ ਪਰ ਜਿੱਦਾਂ ਕਿ ਹੁਣ ਅੰਮ੍ਰਿਤ ਵਾਟੇ ਦੀ ਪੌਲ ਛੱਕ ਲਈ ਹੈ ਤੇ ਹੁਣ ਆਪਾਂ ਗੁਰੂ ਦੇ ਹੋ ਗਏ ਹਾਂ ਸੋ ਗੁਰਸਿੱਖ ਸਧਾਰਨ ਹੀ ਹੁੰਦੇ ਨੇ ਔਰ ਮੈਨੂੰ ਸਧਾਰਨ ਰਹਿਣ 'ਚ ਕੋਈ ਦਿੱਕਤ ਨਹੀਂ ਹੈ ਔਰ ਮੈਂ ਇਹੀ ਕਹੂੰਗੀ ਬੇਨਤੀ ਵੀ ਕਰੂੰਗੀ ਮਹਾਰਾਜ ਅੱਗੇ ਕਿ ਸਾਨੂੰ ਇੰਨਾ ਬਲ ਬਖਸ਼ੋ ਕਿ ਆਪਾਂ ਗੁਰਸਿੱਖੀ ਜੀਵਨ ਜਿਹੜਾ ਹੈ ਸਵਾਸ ਸਵਾਸ ਤੱਕ ਨਿਭਾ ਸਕੀਏ ਖਾਸ ਕਰ ਤੁਸੀਂ ਵੀ ਇੱਕ ਅਜਿਹਾ ਜੀਵਨ ਸੀਗਾ ਜਦੋਂ ਸਮਾਜ ਦੇ ਮੋਢ ਮੇਲੇ ਦੇਖਦੇ ਸੀ ਸਮਾਜਿਕ ਇੱਕ ਜੀਵਨ ਹੰਡਾਇਆ ਜਾਂਦਾ ਸੀ ਪਰ ਅੱਜ ਤੁਸੀਂ ਸਿੱਖ ਧਰਮ ਦੇ ਵਿੱਚ ਪ੍ਰਵੇਸ਼ ਹੋਣ ਦੇ ਨਾਲ ਨਾਲ ਉਹਨਾਂ ਲੋਕਾਂ ਦੇ ਹਮਾਇਤ ਦੇ ਵਿੱਚ ਆਏ ਹੋ ਜਿਹੜੇ ਲੋਕ ਸੰਘਰਸ਼ ਕਰਦੇ ਪਏ ਨੇ ਆਪਣੇ ਹੱਕਾਂ ਵਾਸਤੇ ਫਿਰ ਇਹਨਾਂ ਤਮਾਮ ਸਾਰੀਆਂ ਜਿਹੜੀਆਂ ਸਮਾਜਿਕ ਧਾਰਮਿਕ ਤੇ ਰਾਜਨੀਤਿਕ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਦੇਖ ਕੇ ਮਹਿਸੂਸ ਕੀ ਕਰਦੇ ਹੋ ਦੇਖੋ ਵੀਰ ਜੀ ਮੈਨੂੰ ਇਹਨਾਂ ਚੀਜ਼ਾਂ ਬਾਰੇ ਇੰਨੀ ਸੋਝੀ ਨਹੀਂ ਸੀ ਇੱਕ ਸੇਵਾ ਭਾਵਨਾ ਨਾਲ ਇੱਥੇ ਉਰੇ ਪਹੁੰਚੇ ਸੀ ਆਪਾਂ ਜਿੱਦਾਂ ਕਿ ਭਾਈ ਕਨਈਆ ਜੀ ਨੂੰ ਵੀ ਹਰ ਜਗ੍ਹਾ ਗੋਬਿੰਦ ਹੀ ਨਜ਼ਰ ਆਉਂਦੇ ਸੀਗੇ ਸੋ ਉਸੇ ਭਾਵਨਾ ਨਾਲ ਆਪਾਂ ਇੱਥੇ ਆਏ ਸੀਗੇ ਜਦੋਂ ਇੱਥੇ ਆਪਾਂ ਆਏ ਤੇ ਸਾਡੇ ਮਨ ਦੇ ਵਿੱਚ ਵੀ ਇਹੀ ਸੀ ਚਾਹੇ ਉਹ ਸਾਡੇ ਪੁਲਿਸ ਵੀਰ ਫੱਟੜ ਹੋਣਗੇ ਚਾਹੇ ਕੋਈ ਆਰਮੀ ਫੌਜ ਫੱਟੜ ਹੋਏਗੀ ਆਪਣੇ ਕਿਸਾਨ ਵੀਰ ਹੋਣਗੇ ਸਾਡੇ ਲਈ ਸਭ ਇੱਕ ਬਰਾਬਰ ਨੇ ਇਨਸਾਨੀਅਤ ਦਾ ਧਰਮ ਸਭ ਤੋਂ ਵੱਡਾ ਈਵਨ ਤੁਸੀਂ ਇੱਥੇ ਦੇਖ ਵੀ ਸਕਦੇ ਹੋ ਮੇਰੇ ਕੋਲ ਇੱਕ ਡੌਗੀ ਵੀ ਹੈ ਇਹਦੀ ਵੀ ਲੱਤ ਟੁੱਟੀ ਸੀ ਕਿਸੇ ਬਾਬਾ ਜੀ ਨੇ ਮੈਨੂੰ ਲਿਆ ਕੇ ਦਿੱਤਾ ਬੇਟਾ ਇਹਦੀ ਲੱਤ ਟੁੱਟੀ ਹੈ ਕੁਛ ਕਰ ਸਕਦੀ ਤੂੰ ਤੇ ਮੈਂ ਕਿਹਾ ਉਹ ਮਹਾਰਾਜ ਕਰਨ ਵਾਲੇ ਬੈਠੇ ਹੈ ਪਰ ਇਹਨੂੰ ਆਪਾਂ ਦਵਾਈ ਦੇਣੀ ਸਟਾਰਟ ਕਰ ਦਿੱਤੀ ਤੇ ਹੁਣ ਇਹਦੀ ਲੱਤ ਵੀ ਠੀਕ ਹੈ ਤੇ ਹੁਣ ਸਾਡੇ ਕੋਲ ਹੀ ਰਹਿੰਦਾ ਇੱਥੇ ਮੇਰੇ ਵੱਲੋਂ ਇਹੀ ਮੈਸੇਜ ਹੈ ਕਿ ਦੇਖੋ ਇੱਕ ਤਾਂ ਜਿਹੜੇ ਧਰਮਾਂ ਦੇ ਕਰਕੇ ਲੋਕ ਵੰਡ ਦਿੱਤੇ ਗਏ ਨੇ ਇਹ ਧਰਮਾਂ ਤੋਂ ਪਰਾਂ ਹੋ ਕੇ ਇਹ ਪਹਿਲਾਂ ਇਨਸਾਨੀਅਤ ਦਾ ਧਰਮ ਨਿਭਾਉਣਾ ਸ਼ੁਰੂ ਕਰੋ ਔਰ ਸਭ ਤੋਂ ਪਹਿਲਾ ਮੈਸੇਜ ਤਾਂ ਇਹੀ ਔਰ ਦੂਸਰਾ ਹੈ ਕਿ ਸਾਰਿਆਂ ਨੂੰ ਵੱਧ ਚੜ ਕੇ ਪਹੁੰਚਣਾ ਚਾਹੀਦਾ ਇਸ ਕਿਸਾਨ ਮੋਰਚੇ 'ਚ ਕਿਉਂਕਿ ਜਿਹੜੀਆਂ ਇਹਨਾਂ ਦੀਆਂ ਡਿਮਾਂਡਸ ਨੇ ਉਹ ਬਹੁਤ ਜੈਨੂਇਨ ਡਿਮਾਂਡਸ ਨੇ ਔਰ ਉਹ ਹਰ ਇੱਕ ਨੂੰ ਫਾਇਦਾ ਦਊਗੀਆਂ ਚਾਹੇ ਉਹ ਘਰ ਬੈਠੇ ਲੋਕ ਆ ਚਾਹੇ ਉਹ ਹਿੰਦੂ ਪਰਿਵਾਰ ਤੋਂ ਆ ਜਾਂ ਕੋਈ ਵੀ ਪਰਿਵਾਰ ਤੋਂ ਹੈ ਤੇ ਸਾਰਿਆਂ ਨੂੰ ਵੱਧ ਚੜ ਕੇ ਸਹਿਯੋਗ ਪਾਉਣਾ ਚਾਹੀਦਾ ਔਰ ਇੱਥੇ ਮੋਰਚੇ 'ਚ ਆਪਣੀ ਹਾਜ਼ਰੀ ਲਗਵਾਉਣ ਜ਼ਰੂਰ ਆਉਣਾ ਚਾਹੀਦਾ ਬੇਸ਼ੱਕ ਇੱਕ ਦਿਨ ਲਈ ਕਿਉਂ ਨਾ ਆਓ ਕਿਉਂਕਿ ਸਭ ਦਾ ਸਹਿਯੋਗ ਓਨਾ ਹੀ ਜ਼ਰੂਰੀ ਹੈ ਜਿੰਨਾ ਇੱਥੇ ਕਿਸਾਨ ਵੀਰ ਬਹਿ ਕੇ ਮੋਰਚੇ 13 ਤਰੀਕ ਤੋਂ ਬੈਠੇ ਨੇ ਔਰ ਉਹਨਾਂ ਨੇ ਇੰਨੀਆਂ ਚੀਜ਼ਾਂ ਦੇਖੀਆਂ ਇੱਥੇ ਇੰਨੇ ਫੱਟੜ ਵੀ ਹੋਏ ਨੇ ਮੇਰੇ ਨਾਲ ਬਾਈ ਨਵਦੀਪ ਸਿੰਘ ਜਿਨ੍ਹਾਂ ਨੇ ਇਹਨਾਂ ਭੈਣ ਦੇ ਨਾਲ ਹੀ ਅੰਮ੍ਰਿਤ ਛਕਿਆ ਤਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਖਾਸ ਕਰ ਇਹਨਾਂ ਦੀ ਜਿਹੜੀ ਡਾਕਟਰੀ ਲਾਈਨ ਹੈ ਅਤੇ ਇਸੇ ਮੋਰਚੇ ਦੇ ਵਿੱਚ ਵੱਡੀਆਂ ਸੇਵਾਵਾਂ ਨਿਭਾ ਰਹੇ ਨੇ ਬਾਈ ਜੀ ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ ਤੁਹਾਡੇ ਮਨ ਦੇ ਵਿੱਚ ਕਿਵੇਂ ਖਿਆਲਾਤ ਪੈਦਾ ਹੁੰਦਾ ਹੈ ਕਿ ਇਸ ਮੋਰਚੇ ਦੇ ਵਿੱਚ ਆ ਕੇ ਅੰਮ੍ਰਿਤ ਦੀ ਪੌਲ ਲੈ ਲੈਣੀ ਚਾਹੀਦੀ ਹੈ ਅਸਲ ਵਿੱਚ ਮੇਰੀ ਕੋਈ ਇੱਦਾਂ ਦੀ ਮਨਸ਼ਾ ਨਹੀਂ ਸੀਗੀ ਨਾ ਮੈਂ ਕਦੀ ਜੋ ਇੱਥੇ ਆ ਕੇ ਹੋਇਆ ਇਹ ਬਿਲਕੁਲ ਸੋਚ ਦੇ ਉਲਟ ਸੀ ਕਦੀ ਮੈਂ ਸੋਚਿਆ ਵੀ ਨਹੀਂ ਸੀ ਜ਼ਿੰਦਗੀ 'ਚ ਇੱਦਾਂ ਦਾ ਮੂਡ ਵੀ ਆਊਗਾ ਕਿ ਮੇਰੀ ਜ਼ਿੰਦਗੀ ਇੱਦਾਂ ਬਦਲੂਗੀ ਸੋ ਇਹ ਮੈਨੂੰ ਨਹੀਂ ਪਤਾ ਵੀ ਇਹ ਸੰਗਤ ਦੇ ਆਸ਼ੀਰਵਾਦ ਨਾਲ ਜਾਂ ਇਹਨਾਂ ਦੇ ਚਰਨਾਂ 'ਤੇ ਜਿਹੜੇ ਪੈਂਦੇ ਆ ਉਹ ਚਰਨਾਂ ਦੀ ਧੂੜ ਅਸੀਂ ਮੱਥੇ ਨੂੰ ਲਾਉਂਦੇ ਆ ਪਤਾ ਨਹੀਂ ਕਿਹੜੇ ਰੂਪ ਵਿੱਚ ਮਹਾਰਾਜ ਆਪ ਆਏ ਅਤੇ ਸਾਨੂੰ ਇਹ ਦਾਤ ਬਖਸ਼ੀ ਸ਼ਾਇਦ ਪਟਿਆਲੇ ਤੋਂ ਨੇ ਡਾਕਟਰ ਪੀ ਐੱਸ ਗਰੇਵਾਲ ਸਾਹਿਬ ਸਾਡੇ ਖਾਲਸਾ ਜੀ ਨੇ ਉਹਨਾਂ ਨੇ ਹੁਕਮ ਲਾਇਆ ਸੀ ਕਿ ਤੁਹਾਨੂੰ ਅੰਮ੍ਰਿਤ ਛਕਣਾ ਚਾਹੀਦਾ ਵੈਸੇ ਤਾਂ ਮੈਂ ਨਕਾਰਦੇ ਹੋਏ ਨੇ ਜਾਂ ਨਾ ਕਰਦੇ ਹੋਏ ਨੇ ਆਪਣੇ ਜਿੱਤੋਂ ਤਾਂ ਇਹ ਕਿਹਾ ਸੀਗਾ ਕਿ ਮੈਂ ਕਿਹਾ ਸੀਗਾ ਕਿ ਮੈਂ ਅੰਮ੍ਰਿਤ ਛਕੂੰਗਾ ਜਦੋਂ ਮਹਾਰਾਜ ਦਾ ਹੁਕਮ ਹੋਊਗਾ ਦਸਮ ਪਿਤਾ ਦਾ ਤਾਂ ਉਹਨਾਂ ਨੇ ਮੈਨੂੰ ਇਹ ਕਿਹਾ ਸੀ ਕਿ ਦਸਮ ਪਿਤਾ ਦਾ ਹੁਕਮ ਹੋ ਗਿਆ ਆ ਤੁਹਾਨੂੰ ਅੰਮ੍ਰਿਤ ਛਕਣਾ ਚਾਹੀਦਾ ਅਤੇ ਫਿਰ ਮੈਂ ਉਹਨਾਂ ਦੀ ਗੱਲ ਨੂੰ ਨਾ ਨਹੀਂ ਕੀਤੀ ਸੀ ਤੇ ਮੈਂ ਅੰਮ੍ਰਿਤ ਛਕਣ ਲਈ ਤਿਆਰ ਹਾਂ ਇਸੇ ਬਾਰੇ ਕਿਹਾ ਜਾਂਦਾ ਕਿ ਜਿਹੜਾ ਖਾਲਸਾ ਹੁੰਦਾ ਆ ਉਹ ਸਮਾਜ ਦੇ ਜਿਹੜੇ ਇੱਕ ਫਰਜ਼ੀ ਰੀਤ
ਸੋ ਇਹ ਖਾਲਸੇ ਦਾ ਜਿਹੜਾ ਰਿਵਾਜ ਹੈ ਅਸਲ 'ਚ ਮੈਂ ਇੱਕ ਗੱਲ ਨਾ ਸਮਝੀ ਅਤੇ ਸੋਚੀ ਸਾਨੂੰ ਆਪਾਂ ਕਹਿ ਰਹੇ ਹਾਂ ਔਕੜਾ ਭਰਿਆ ਰਸਤਾ ਹੁੰਦਾ ਆ ਜਦੋਂ ਆਪਾਂ ਅੰਮ੍ਰਿਤ ਛਕ ਲੈਂਦੇ ਸਿੰਘ ਸੱਜ ਜਾਂਦੇ ਹਾਂ ਸਾਨੂੰ ਬਹੁਤ ਗਰਾਊਂਡ ਲੈਵਲ 'ਤੇ ਰਹਿਣਾ ਪੈਂਦਾ ਆ ਪੰਜ ਕਕਾਰ ਰੱਖਣੇ ਪੈਂਦੇ ਆ ਇਹ ਦਿਖਾਵੇ ਤੋਂ ਹਟ ਕੇ ਸੋ ਸਾਨੂੰ ਪਹਿਲੇ ਤੰਗੀਆਂ ਨਾਲ ਇੰਨਾ ਲੜਨਾ ਸਿਖਾ ਦਿੱਤਾ ਜਾਂਦਾ ਆ ਇਸ ਅੰਮ੍ਰਿਤ ਦੀ ਦਾਤ ਬਖਸ਼ ਕੇ ਸਾਨੂੰ ਦੁਨੀਆਂ ਦੀਆਂ ਬਾਕੀ ਤੰਗੀਆਂ ਬਹੁਤ ਛੋਟੀਆਂ ਲੱਗਣ ਲੱਗ ਪੈਂਦੀਆਂ ਮੈਨੂੰ ਲੱਗਦਾ ਮੇਨ ਮਕਸਦ ਇਹ ਸੀ ਗੁਰੂ ਜੀ ਦਾ ਸਾਨੂੰ ਇਸ ਅੰਮ੍ਰਿਤ ਛਕਾਉਣ ਦਾ ਜਿਹੜੀ ਅੰਮ੍ਰਿਤ ਛਕਣ ਤੋਂ ਬਾਅਦ ਜਿਹੜੀ ਖਾਸ ਕਰ ਤੁਹਾਡੀ ਡੇਲੀ ਦੀ ਰੂਟੀਨ ਦੀ ਜ਼ਿੰਦਗੀ ਰਹਿੰਦੀ ਆ ਜਾਂ ਜਿਹੜਾ ਤੁਹਾਡਾ ਉੱਠਣਾ ਬੈਠਣਾ ਜਾਂ ਉਹ ਫਿਰ ਕਿਵੇਂ ਦਾ ਰਹਿੰਦਾ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਦੇਖੋ ਜੀ ਮੈਂ ਤਾਂ ਉਹਨਾਂ 'ਚੋਂ ਸੀ ਜਿਹੜਾ ਦੁਪਹਿਰੇ 12-1-2 ਵਜੇ ਉੱਠਦਾ ਸੀਗਾ ਅਤੇ ਚਾਹ ਪੀ ਕੇ ਰੋਟੀ ਖਾ ਕੇ ਫੀਸ ਹੋ ਜਾਂਦਾ ਸੀ ਅਤੇ ਹੁਣ 5 ਵਜੇ ਉੱਠਦੇ ਹਾਂ ਜੇ 4 ਵਜੇ ਅੱਖ ਖੁੱਲ੍ਹਦੇ 4 ਵਜੇ ਉੱਠਦੇ ਹਾਂ ਉੱਠ ਕੇ ਇਸ਼ਨਾਨ ਕਰੀਦਾ ਨਿਤਨੇਮ ਕਰੀਦਾ ਅਤੇ ਸੇਵਾ 'ਚ ਹਾਜ਼ਰ ਹੋਈ ਜੀਦਾ ਇਹੋ ਜਿਹੀ ਜ਼ਿੰਦਗੀ ਮਹਾਰਾਜ ਨੇ ਬਖਸ਼ਤੀ ਆ ਮੈਂ ਇਹਦੇ ਵਿੱਚ ਬਹੁਤ ਖੁਸ਼ ਹਾਂ ਉਸ ਮਲਮਲ ਦੇ ਗੱਦਿਆਂ 'ਤੇ ਨੀਂਦ ਨਹੀਂ ਸੀ ਆਉਂਦੀ ਇੱਥੇ ਥੱਲੇ ਪੈ ਕੇ ਮਿੱਟੀ 'ਚ ਵੀ ਨੀਂਦ ਬਹੁਤ ਚੰਗੀ ਆਉਂਦੀ ਆ ਉੱਥੇ ਗੋਲੀਆਂ ਖਾਣੀਆਂ ਪੈਂਦੀਆਂ ਸੀ ਇੱਕ ਤੁਸੀਂ ਗੀਤ ਵੀ ਸੁਣਿਆ ਹੋਊਗਾ ਛਡੂੰਬੇਵਾਲ ਸਾਹਿਬ ਦਾ ਵੀ ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਦੇਖੇ ਮੈਂ ਇਹ ਗੱਲ ਸੱਚੀ ਹੋਈ ਇਹ ਕੁੱਲੀ 'ਚ ਰੱਬ ਵਸਿਆ ਆ ਕੇ ਮੈਨੂੰ ਸਾਰਿਆਂ ਤੋਂ ਵੱਡੀ ਚੀਜ਼ ਜਿਹੜੀ ਮਿਲੀ ਮੈਂ ਡਿਪਰੈਸ਼ਨ ਤੋਂ ਮੁਕਤ ਹੋਇਆ ਇੱਥੇ ਆ ਕੇ ਮੈਂ 2-3 ਸਾਲ ਤੋਂ ਸਵੀਅਰ ਡਿਪਰੈਸ਼ਨ 'ਚ ਸੀਗਾ ਕਈ ਕਈ ਵਾਰੀ ਮਾਪੇ ਸੋਚ ਲੈਂਦੇ ਆ ਕਿ ਜਿਹੜਾ ਬੱਚਾ ਸਾਡਾ ਇਹਨੂੰ ਅੰਮ੍ਰਿਤ ਛਕ ਲੈਣਾ ਚਾਹੀਦਾ ਕਿ ਗਲਤ ਲਾਈਨ ਵਾਲੇ ਪਾਸੇ ਨਾ ਚਲ ਜਾਵੇ ਅੱਜ ਕੱਲ੍ਹ ਮਾਪਿਆਂ ਨੂੰ ਪਤਾ ਲੱਗਾ ਕਿ ਸਾਡੇ ਬੱਚੇ ਨੇ ਅੰਮ੍ਰਿਤ ਛਕਿਆ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਫਿਰ ਮਾਪੇ ਬਹੁਤ ਚੰਗਾ ਮਹਿਸੂਸ ਕਰਦੇ ਆ ਬਹੁਤ ਖੁਸ਼ ਵੀ ਨੇ ਅਤੇ ਬਹੁਤ ਮਾਣ ਵੀ ਮਹਿਸੂਸ ਕਰਦੇ ਨੇ ਹਾਂਜੀ ਉਹਨਾਂ ਨੂੰ ਇਹ ਵੀ ਡਰ ਕਿ ਉਹਨਾਂ ਨੂੰ ਪਤਾ ਸੀ ਕਿ ਮੈਂ ਗਲਤ ਲਾਈਨ 'ਤੇ ਸੀਗਾ ਮੈਂ ਗਲਤ ਰਾਹ 'ਤੇ ਤੁਰ ਪਿਆ ਸੀਗਾ ਪਰ ਮੇਰੀ ਜ਼ਿੰਦਗੀ ਧਰਨੇ ਨੇ ਬਦਲ ਦਿੱਤੀ ਸੋ ਇੱਥੇ ਸ਼ਹੀਦਾਂ ਸਿੰਘ ਦਾ ਦਸਮ ਪਿਤਾ ਦਾ ਵਾਸ ਆ ਮੇਰੀ ਜ਼ਿੰਦਗੀ ਮੈਂ ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇੱਦਾਂ ਸੀ ਤਾਂ ਇੱਦਾਂ ਕਰਕੇ ਰੱਖ ਦਿੱਤੀ ਮੇਰੀ ਜ਼ਿੰਦਗੀ 'ਚ ਬਹੁਤ ਬਦਲਾਵ ਆਇਆ ਮੈਂ ਜੋ ਸ਼ਬਦਾਂ 'ਚ ਵਿੱਚ ਦੱਸ ਵੀ ਨਹੀਂ ਸਕਦਾ ਤੁਹਾਨੂੰ ਮੈਸੇਜ ਇਹ ਆ ਕਿ ਜਦੋਂ ਆਪਾਂ ਇੰਟਰਨੈਟ 'ਤੇ ਬਹਿ ਕੇ ਵੀਡੀਓਜ਼ ਦੇਖਦੇ ਹਾਂ ਜਾਂ ਅੰਦਾਜ਼ੇ ਲਾਉਂਦੇ ਹਾਂ ਅਤੇ ਅਤੇ ਦੂਸਰਾ ਅਸੀਂ ਗਰਾਊਂਡ ਲੈਵਲ 'ਤੇ ਆ ਕੇ ਇੱਥੇ ਆ ਕੇ ਦੇਖਦੇ ਹਾਂ ਉਹਦੇ ਵਿੱਚ ਬਹੁਤ ਅੰਤਰ ਆ ਸੋ ਕੁਛ ਕੁ ਵਿਦਵਾਨ ਨੇ ਜਿਹੜੇ ਉੱਥੇ ਬਹਿ ਕੇ ਗਲਤ ਮੈਸੇਜ ਦੇ ਰਹੇ ਜਾਂ ਗਲਤ ਕਮੈਂਟ ਕਰ ਰਹੇ ਜਾਂ ਗਲਤ ਸੋਚ ਰੱਖਦੇ ਆ ਮੈਂ ਇੱਕ ਵਾਰੀ ਚਾਹੁੰਦਾ ਇੱਥੇ ਆ ਕੇ ਤੁਸੀਂ ਦੇਖੋ ਤੁਹਾਨੂੰ ਸ਼ਾਇਦ ਰੱਬ ਮਿਲੂਗਾ ਜਾਂ ਤੁਸੀਂ ਐਨ ਗਰਾਊਂਡ 'ਤੇ ਆਉਂਗੇ ਜਿਹੜੀ ਬਹੁਤ ਹਵਾ ਆ ਉਹ ਥੱਲੇ ਆਊਗੀ ਤੁਹਾਨੂੰ ਇੱਥੇ ਆ ਕੇ ਪਤਾ ਲੱਗੂਗਾ ਸੱਚਾਈ ਕੀ ਆ ਸੋ ਇੰਟਰਨੈਟ 'ਤੇ ਗੱਲ ਹੋਰ ਹੁੰਦੀ ਹੈ ਇੱਥੇ ਬਹਿ ਕੇ ਦੇਖਣਾ ਗੱਲ ਹੋਰ ਹੁੰਦੀ ਆ ਬਹੁਤ ਅੰਤਰ ਇਹ ਅੰਤਰ ਸਮਝਣਾ ਚਾਹੀਦਾ ਦੂਸਰਾ ਸਾਡੀ ਪੀੜ੍ਹੀ ਨੂੰ ਵੀ ਚਾਹੀਦਾ ਵੀ ਅੰਮ੍ਰਿਤ ਛਕਣਾ ਨਹੀਂ ਛਕ ਸਕਦੇ ਗੁਰੂ ਦੇ ਲੜ ਲੱਗੋ ਘੱਟੋ ਘੱਟ ਤੁਹਾਨੂੰ ਕੋਈ ਆਪਣਾ ਇਤਿਹਾਸ ਪੜ੍ਹੋ ਸਮਝ ਆਵੇ ਨਹੀਂ ਤਾਂ ਅਗਲੀਆਂ ਪੀੜ੍ਹੀਆਂ ਸਭ ਕੁਝ ਭੁੱਲ ਜਾਣਗੀਆਂ ਪੰਜਾਬ ਦੇ ਹਾਲਾਤ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਜੇ ਸਭ ਅਸੀਂ ਭੁੱਲ ਗਏ ਤਾਂ ਅੱਗੇ ਕੀ ਹੋਊਗਾ ਜੀ ਬਿਲਕੁਲ ਬਿਲਕੁਲ ਜੇ ਮੈਂ ਕਹਾਂ ਕਿ ਕਰਾਮਾਤ ਹੋਈ ਹੈ ਤਾਂ ਇਹਦੇ ਵਿੱਚ ਕੋਈ ਅਤਕਥ ਨਹੀਂ ਇੱਕਦਮ ਜੀਵਨ ਦੇ ਵਿੱਚ ਵੱਡੀ ਤਬਦੀਲੀ ਆ ਜਾਣੀ ਕਿ ਮਨੁੱਖ ਨੇ ਕਦੇ ਸੋਚਿਆ ਵੀ ਨਾ ਹੋਣਾ ਉਹ ਕੰਮ ਹੋ ਜਾਣਾ ਪਰ ਇਸ ਨੂੰ ਇੱਕ ਬਹੁਤ ਵੱਡੀ ਬਖਸ਼ਿਸ਼ ਕਹੀ ਜਾ ਸਕਦੀ ਹੈ ਕਰਾਮਾਤ ਕਹੀ ਜਾ ਸਕਦੀ ਹੈ ਪਰ ਇਸ ਤਰ੍ਹਾਂ ਦੇ ਜਿਹੜੇ ਤਮਾਮ ਸਾਰੇ ਨੌਜਵਾਨ ਸੁਭਾਵਿਕ ਤੌਰ 'ਤੇ ਮੋਰਚਿਆਂ ਦੇ ਵਿੱਚ ਜਾਂ ਇਸ ਤਰ੍ਹਾਂ ਦੇ ਸੰਘਰਸ਼ਾਂ ਦੇ ਵਿੱਚ ਆਪਣੇ ਅਨੁਸਾਰ ਯੋਗਦਾਨ ਪਾਉਣ ਵਾਸਤੇ ਆਉਂਦੇ ਨੇ ਪਰ ਉਹਨਾਂ ਦਾ ਜੀਵਨ ਦੇ ਵਿੱਚ ਨਿਖਾਰ ਆਉਣਾ ਜੀਵਨ ਦੇ ਵਿੱਚ ਵੱਡੀ ਤਬਦੀਲੀ ਆਉਣੀ ਇਹ ਵੀ ਇੱਕ ਵੱਖਰਾ ਪੱਖ ਹੈ ਅੱਗੇ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਇਸ ਮੋਰਚੇ ਦੇ ਨਾਲ ਸੰਬੰਧਿਤ ਜਿਹੜੇ ਤਮਾਮ ਸਾਰੇ ਪੱਖ ਨੇ ਉਹਨਾਂ ਨੂੰ ਨਜ਼ਰਸਾਨ ਕਰਨ ਦਾ ਯਤਨ ਕਰਾਂਗੇ ਧੰਨਵਾਦ